ਤੁਹਾਡੀ ਵੀਡੀਓ ਦੇ ਵਿੱਚ ਤੁਸੀਂ ਜੋ ਕੁਝ ਕਿਹਾ ਅਸੀਂ ਉਹਦੇ ਬਾਰੇ ਤਫਤੀਸ਼ ਵਿੱਚ ਜਾਣਨਾ ਚਾਹਾਂਗੇ ਕਿ ਆਖਿਰਕਾਰ ਇਹ ਮਸਲਾ ਕਦੋਂ ਤੁਹਾਡਾ ਸ਼ੁਰੂ ਹੋਇਆ ਕਿਉਂ ਤੁਹਾਨੂੰ ਇਹ ਵੀਡੀਓ ਬਣਾਉਣੀ ਪਈ ਥੋੜਾ ਜਿਹੜਾ ਸਾਡੀ ਪ੍ਰਾਪਰਟੀ ਦਾ ਡਿਸਪਿਊਟ ਸੀਗਾ ਜਿਹੜਾ ਮੈਂ ਕੀ ਐਕਸਪਲੇਨ ਕੀਤਾ ਆਲਰੇਡੀ ਜਿਹੜੀ ਵੀਡੀਓ ਵਾਇਰਲ ਹੋਈ ਸੀਗੀ ਉਹ ਪ੍ਰਾਪਰਟੀ ਨੂੰ ਕਰਨ ਲਈ ਕੁਝ ਲੈਂਡ ਮਾਫੀਆ ਨਾਲ ਸੰਬੰਧਿਤ ਲੋਕਾਂ ਨੇ मेरे ते पहला मैनू पुलिस दे कोलों उन्होंने अपनी पावर का मिसयूज करके नजायज गैर तरी कानूनी तरीके नाल मैनू अगवा करा के लॉकअप दे विच डीजीपी साहब दे दफ्तर मैं कई बार चक्कर मारे इन्होंने फिर प्लैन कर लिया भी ये बंदे नू क्यों ना मार दिता जाए। देखो इलीगल वैपना दे नाल आ गन नजर आ रही है जी शायद कैमरे ते नजर आ रही होवे सुखविंदर सिंह पिछले कुछ दिनों तो सोशल मीडिया से एक वीडियो काफी वायरल हो रही है जिस विच पंजाब दी कांग्रेस सरकार दे मंत्रियां विधायकां ओएसडी ते पुलिस अफसरां दे उत्ते वड्डे सवाल खड़े हो रहे ने। इस सवाल जो चुक रहे ने उहने सुखजीत सिंह धालीवाल इस वेले साडे नाल मौजूद ने, उहनां तों जाणांगे कि आखिरकार उहनां नूं इह वीडियो क्यों बणाउणी पई। धालीवाल साहब तुहाडा स्वागत है D5 चैनल पंजाबी ते। सब तो पहला जी मैं D5 पंजाबी चैनल दा धन्नवाद करदा हां कि तुसीं मेरे लई इन्ना टाइम कढ़िया ते मैं शारा जिहड़ी तुसी मेरी वीडियो वायरल कीती ते प्रशासन दे बोले कन्ना तक मेरी आवाज गई ते मैं बहुत बहुत धन्नवाद करदा जी। जी शुक्रिया, असी हक सच दी आवाज रखदे आ, लोकां दे मसले असी सरकार तक पहुंचाउण दी कोशिश करदे आ। तुहाडी वीडियो दे विच तुसी जो कुछ कहा असी उहदे बारे तफतीश विच जानना चाहवांगे कि आखिरकार इह मसला कदों तुहाडा शुरू होया क्यों तुहानूं इह वीडियो बनाउणी पई। हाँ जी सुखविंदर जी, मैं इंग्लैंड का रहने वाला, मेरी वाइफ ते एक बेटी आ जिहड़ी कि इंग्लैंड विच ही इस समय, मैं इस समय इंडिया तो बोल रहा जी, कपूरथला डिस्ट्रिक्ट नूं बिलोंग करदा ते थोड़ा जिहड़ा साडी प्रॉपर्टी का डिस्प्यूट सीगा जिहड़ा मैं कि एक्सप्लेन कीता ऑलरेडी जिहड़ी वीडियो वायरल होई सीगी उह प्रॉपर्टी नूं गिफ्ट करन लई कुछ लैंड माफिया नाल संबंधित लोकां ने मेरे ते पहला मैनू पुलिस दे कोलों उन्होंने अपनी पावर का मिसयूज करके नजायज गैर तरी कानूनी तरीके नाल मैनू अगवा करा के लॉकअप दे विच एक हरियाणा दे बार्डर ते एक लालड़ू थाणा उहदे अंडर नहर चौंकी पैंदी आ, उत्थे मैनू 3 घंटे आया कि तू कंट्री छड जा, इत्थे तेरे ते केस इदां दे पा देणगे, सारी उम्र तेरी इत्थे रुल जाएगा तू। अणगिणत ईमेलां कर करके मैं इन्हां कोल टाइम मंगदा रहा, उस तों बाद इन्हां ने देखिया वी इह बंदा हट नहीं रहा, कदी सीएम हाउस दे गेट दे अंदर आ जांदा, उत्थे दे ओएसटीआं नाल ਰਾਬਤਾ ਕਾਇਮ ਕਰ ਰਿਹਾ ਵੀ ਸੀਐਮ ਸਾਹਿਬ ਨਾਲ ਮੁਲਾਕਾਤ ਕੀਤੀ ਜਾਵੇ, ਡੀਜੀਪੀ ਸਾਹਿਬ ਦੇ ਦਫ਼ਤਰ ਮੈਂ ਕਈ ਵਾਰ ਚੱਕਰ ਮਾਰੇ, ਇਹਨਾਂ ਨੇ ਫਿਰ ਪਲਾਨ ਕਰ ਲਿਆ ਵੀ ਇਹ ਬੰਦੇ ਨੂੰ ਕਿਉਂ ਨਾ ਮਾਰ ਦਿੱਤਾ ਜਾਵੇ। ਉਹ ਚੰਡੀਗੜ੍ਹ ਤੋਂ ਇੱਕ ਟੀਮ ਮੈਨੂੰ ਮਾਰਨ ਲਈ, ਜਿਹੜੇ ਕਿ ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਮੈਂ ਸ਼ਹਿਰ 'ਚ ਐਂਟਰ ਹੋਣ ਕਰਕੇ ਮੇਰੀ ਜਾਨ ਬਚ ਜਾਂਦੀ ਆ ਤੇ ਮੌਕੇ 'ਤੇ ਪਬਲਿਕ ਦੀ ਮਦਦ ਨਾਲ 2 ਬੰਦੇ ਮੌਕੇ 'ਤੇ ਫੜ ਲਏ ਜਾਂਦੇ ਆ ਤੇ 2 ਬੰਦੇ ਅਸਲੇ ਸਮੇਤ ਭੱਜ ਜਾਂਦੇ ਉੱਥੋਂ। ਇਹ 7/4/2017 ਦੀ ਗੱਲ ਹੈ ਜੀ ਜਿਹੜੀ ਮੈਂ ਸ਼ੇਅਰ ਕਰ ਰਿਹਾ ਤੁਹਾਡੇ ਨਾਲ ਜੀ। ਜਿਹੜੇ ਉੱਥੇ ਮਾਰਕੀਟ ਸੀਗੀ ਉਹ ਦੁਕਾਨਦਾਰਾਂ ਨੇ ਐਵੀਡੈਂਸ ਦਿੱਤੀਆਂ ਪੁਲਿਸ ਨੂੰ ਵੀ ਅਸੀਂ ਦਨਾਲੀ ਗਨ ਵੈਪਨਾਂ ਦੇ ਨਾਲ ਬੰਦੇ ਭੱਜਦੇ ਦੇਖਿਆ, 2 ਫੜੇ ਲਏ ਮੌਕੇ ਤੇ। SHO ਉਹਨਾਂ ਨੂੰ ਫੜ ਕੇ ਸਿਟੀ ਥਾਣਾ ਕਪੂਰਥਲਾ ਲੈ ਜਾਂਦਾ ਵਾ, ਉੱਥੇ ਮੇਰਾ ਬਿਆਨ ਵਗੈਰਾ ਲਿਆ ਜਾਂਦਾ ਵਾ, ਇਹਨੇ ਨੂੰ ਕਿਸੇ ਵਿਧਾਇਕ SHO ਨੂੰ ਆਉਂਦਾ, ਕਾਫੀ ਉਹਦੀ ਹਾਲ ਦੇ ਸਾਹਮਣੇ मजबूर हो गया, 57 ਦਾ ਕੇਸ ਮੂਲੀ ਇੱਕ ਕਲੰਦਰਾ ਕਰਕੇ ਉਹ ਬੰਦਿਆਂ ਨੂੰ ਛੱਡਣਾ ਪਿਆ। ਜਿਹੜੇ ਸਬੰਧੀ ਇਹਨਾਂ ਦੇ ਹੌਸਲੇ ਇਸ਼ਾਰਾ ਦੱਸ ਸਕਦੇ ਹੋ ਕਿ ਕਿਹੜੀ ਪਾਰਟੀ ਦਾ ਵਿਧਾਇਕ ਸੀ? ਮੌਜੂਦਾ ਸਰਕਾਰ ਦਾ ਜੀ, ਕਾਂਗਰਸ ਸਰਕਾਰ।
ਇਹਦੇ ਵਿੱਚ ਮੈਨੂੰ ਕੋਈ ਝਿਜਕ ਨਹੀਂ ਆ ਨਾ ਇਹਨਾਂ ਨੇ ਡਰਦਾ ਕਿਉਂਕਿ ਇਹਨਾਂ ਨੇ ਮੈਨੂੰ ਲੋਕਅਪ ਦੇ ਵਿੱਚ ਦੇ ਲਿਆ ਮੇਰੇ ਤੇ ਅਟੈਕ ਕਰਾ ਕੇ ਦੇਖ ਲਏ ਇਹ ਪ੍ਰਮਾਤਮਾ ਦੀ ਕਿਰਪਾ ਕਿ ਮੈਂ ਤੁਹਾਡੇ ਸਾਹਮਣੇ ਬੈਠਾ ਅਦਰਵਾਈਜ਼ ਇਹਨਾਂ ਨੇ ਤਾਂ ਵੱਲੋਂ ਮੇਰਾ ਬੰਦੋਬਸਤ ਕਰ ਦਿੱਤਾ ਸੀਗਾ ਤੇ ਹੋ ਸਕਦਾ ਸੀਗਾ ਵੀ ਇਹੋ ਹੀ ਕਾਂਗਰਸ ਸਰਕਾਰ ਤੋਂ ਪਿੱਛੋਂ ਮੇਰੇ ਫਿਰ ਨੌਕਰੀ ਤੇ 50 ਲੱਖ ਦਾ ਵੀ ਦਿੰਦੀ ਕਿਉਂਕਿ ਇੱਥੇ ਦਾ ਇਹੋ ਹੀ ਦਸਤੂਰ ਆ ਬਹੁਤ ਸਾਰੇ ਜਿਹੜੇ ਜਿਹੜੀ ਵੀਡੀਓ ਦੇ ਦੁੱਖ ਵੀ ਹੁੰਦਾ ਲੋਕ ਥੱਲੇ ਲਿਖਦੇ ਵੀ ਇੰਡੀਆ ਰਹਿਣ ਦੇ ਲਾਇਕ ਨਹੀਂ ਕੰਟਰੀ ਪਰ ਮੈਂ ਮੈਨੂੰ ਦੁੱਖ ਵੀ ਹੁੰਦਾ ਵੀ ਇਹ ਮੇਰਾ ਦੇਸ਼ ਆ ਇੰਡੀਆ ਮਾੜਾ ਨਹੀਂ ਆ ਸਾਡੀ ਕੰਟਰੀ ਨਾਲ ਦੀ ਕੋਈ ਕੰਟਰੀ ਨਹੀਂ ਆ ਪਰ ਇੱਥੋਂ ਦਾ ਕਰਪਟ ਸਿਸਟਮ ਹੋਣ ਕਰਕੇ ਜਿਹੜੇ ਲੋਕ ਆ ਖਫਾ ਹੋਏ ਆ ਮੈਂ ਉਹਨਾਂ ਸਾਰੇ ਵੀਰਾਂ ਨੂੰ ਕਹਿੰਦਾ ਵੀ ਕੰਟਰੀ ਮਾੜੀ ਨਹੀਂ ਆ ਕੰਟਰੀ ਨੂੰ ਚੇਂਜ ਕਰਨਾ ਪੈਣਾ ਵਾ ਇਹ ਲੋਕਾਂ ਨੂੰ ਜਾਗਰਿਤ ਹੋਣਾ ਪੈਣਾ ਵਾ ਇਹ ਲੀਡਰ ਜਦੋਂ ਵੋਟਾਂ ਹੁੰਦੀਆਂ ਬੇਵਕੂਫ ਬਣਾਉਂਦੇ ਆ ਸਾਡੇ ਕੋਲ ਕੰਟਰੀਆਂ 'ਚ ਵੀ ਆਉਂਦੇ ਉਹ ਵਿਜਿਟ ਕਰਨ ਉਦੋਂ ਇਹਨਾਂ ਦੀਆਂ ਗੱਲਾਂ ਕੁਝ ਹੋਰ ਹੁੰਦੀਆਂ ਵਾ ਇੱਥੋਂ ਜਾ ਜਾ ਕੇ ਉੱਥੇ ਜਦੋਂ ਸਟੇ ਕਰਦੇ ਕਹਿੰਦੇ ਜੀ ਤੁਹਾਨੂੰ ਕੋਈ ਪ੍ਰੋਬਲਮ ਆਈ ਇੰਡੀਆ ਵਿੱਚ ਤੇ ਸਾਡੇ ਨਾਲ ਸੰਪਰਕ ਕਰਿਓ ਤੇ ਜਦੋਂ ਮੈਂ ਸੀਐਮ ਹਾਊਸ ਜਾਣਾ ਤੇ ਮੈਨੂੰ ਕਹਿੰਦੇ ਵੀ ਲੋਕਲ MLA ਦਾ ਲਿਖਿਆ ਹੋਣਾ ਚਾਹੀਦਾ ਜੇ ਸੀਐਮ ਸਾਹਿਬ ਨੂੰ ਮਿਲਣਾ ਲੋਕਲ ਲੀਡਰਾਂ ਦਾ ਲਿਖਿਆ ਹੋਣਾ ਚਾਹੀਦਾ ਫਿਰ ਅਸੀਂ ਸੀਐਮ ਸਾਹਿਬ ਨੂੰ ਮਿਲਾ ਸਕਦੇ ਹਾਂ ਤੇ ਤੁਸੀਂ ਮੈਂ ਫਿਰ ਉਸੇ ਗੱਲ ਤੇ ਪਹੁੰਚ ਨਹੀਂ ਕੀਤੀ ਉਹ ਕੀਤੀ ਆ ਜੀ ਉਹ ਸਭ ਉਹ ਮਤਲਬ ਤੁਸੀਂ ਸਮਝ ਸਾਡੀ ਕਿਸ ਹਿਸਾਬ ਨਾਲ ਬੰਦੇ ਨੂੰ ਹਰਾਸਮੈਂਟ ਕਰਦੇ ਆ ਕਿੱਦਾਂ ਵਾ ਵੀ ਚਾਹੇ ਬੰਦਾ ਪੂਰਾ ਇਹਨਾਂ ਦੇ ਝੁੱਕ ਕੇ ਗੁਲਾਮੀ ਇਹਨਾਂ ਦੀ ਕਬੂਲ ਕਰ ਲਵੇ ਫਿਰ ਉਸਦਾ ਕੰਮ ਹੋਊਗਾ ਮੈਂ ਉਹਨਾਂ ਲੋਕਾਂ ਚੋਂ ਹਾਂ ਜਿਹਦੀ ਗੁਲਾਮੀ ਨਹੀਂ ਕਬੂਲ ਕਰ ਸਕਦਾ ਤੇ ਮੈਂ ਉਸੇ ਮੁੱਦੇ ਤੇ ਆਉਣਾ ਜੀ ਇਹਨਾਂ ਨੇ ਉਹ ਜਿਹੜੇ ਮੌਕੇ ਤੇ ਬੰਦੇ ਸੀ ਉਹਨਾਂ ਤੇ ਕੋਈ ਮਾਮੂਲੀ ਕਾਰਵਾਈ ਕਰਕੇ ਛੱਡਤਾ ਉਹਨਾਂ ਮਸਲੇ ਵੱਧ ਗਏ ਉਹਨਾਂ ਨੇ ਦੁਬਾਰਾ ਮੈਨੂੰ ਇੱਥੇ ਕਪੂਰਥਲੇ ਵਿੱਚ ਹੀ 10/9/17 ਨੂੰ ਕਾਂਜਲੀ ਰੋਡ ਕਪੂਰਥਲੇ ਦੀ ਪੁਲਿਸ ਲਾਈਨ ਤੇ 1 ਮਿੰਟ ਦੀ ਪੈਦਲ ਇੱਕ ਬੰਦਾ ਪਹੁੰਚ ਜਾਂਦਾ ਇੱਕ ਜਿਹੜੀ ਮੇਨ ਰੋਡ ਆ ਉੱਥੇ ਮੇਰੇ ਤੇ ਗੋਲੀ ਚੱਲਦੀ ਆ ਜੀ ਪਬਲਿਕ ਚਲੋ ਮੈਂ ਗੱਡੀ ਭਜਾ ਲਈ ਮੇਰੀ ਗੱਡੀ 'ਚ ਜਿਹੜੇ ਸੀ ਫਾਇਰ ਲੱਗੇ ਮੈਂ ਪੀ ਸੀ ਆਰ ਦਾ ਜਿਹੜਾ ਆਫਿਸ ਆ ਪੁਲਿਸ ਲਾਈਨ ਦੇ ਕਪੂਰਥਲਾ ਦੇ ਅੰਦਰ ਆ ਮੈਂ ਵਿਦਨ 1 ਮਿੰਟ ਅੰਦਰ ਉਹਨਾਂ ਨੂੰ ਵਾਰਦਾਤ ਲੈ ਕੇ ਜਾਂਦੀ ਆ ਲੋਕਾਂ ਕੋਲ ਪੁੱਛਗਿੱਛ ਕੀਤੀ ਜਾਂਦੀ ਆ ਮੇਰੀ ਗੱਡੀ ਟਾਇਰ ਵੱਜੇ ਸੀ ਉਹ ਉਹਨਾਂ ਨੇ ਕਬਜ਼ੇ 'ਚ ਲੈ ਕੇ ਤੇ ਸਿਟੀ ਥਾਣੇ ਉਹਨੂੰ ਆਪਣੇ ਕਬਜ਼ੇ 'ਚ ਲੈ ਲਿਆ ਪੁਲਿਸ ਨੇ 10/9/17 ਨੂੰ ਰਾਤ ਨੂੰ ਸਾਰੇ ਨਿਊਜ਼ ਚੈਨਲਾਂ ਨੇ ਵੀਰਾਂ ਨੇ ਕਵਰੇਜ ਕੀਤੀ 11 ਤਰੀਕ ਨੂੰ ਨਿਊਜ਼ ਛਪ ਜਾਂਦੀ ਆ ਅਖਬਾਰਾਂ ਸਾਰੀਆਂ 'ਚ ਵੀ ਮੇਰੇ ਤੇ NRI ਤੇ ਜਾਨਲੇਵਾ ਹਮਲਾ ਤੇ ਪੁਲਿਸ ਨੇ ਕਾਰ ਨੂੰ ਕਬਜ਼ੇ 'ਚ ਲੈ ਕੇ ਤਫਤੀਸ਼ ਅੱਗੇ ਜਾਰੀ ਰੱਖੀ ਆ ਇੱਥੇ ਤੁਸੀਂ ਇੱਥੋਂ ਤੁਸੀਂ ਹਿਸਾਬ ਲਾ ਲਓ ਵੀ ਇਹ ਕਰਪਟ ਸਿਸਟਮ ਕਿੰਨਾ ਫਿਰ ਕਿਸੇ ਮੰਤਰੀ ਦਾ ਕਿਸੇ OST ਦਾ ਕਿਸੇ ਵਿਧਾਇਕ ਦਾ ਫੋਨ ਆਉਂਦਾ SHO ਨੂੰ ਪੁਲਿਸ ਤੇ ਦਬਾਅ ਬਣਾ ਦਿੱਤਾ ਜਾਂਦਾ FIR ਕੀਤੀ ਜਾਂਦੀ ਰਾਤ ਨੂੰ ਸਵੇਰ ਤੁਹਾਨੂੰ ਇਹ ਕਿੱਦਾਂ ਯਕੀਨ ਹੈ ਕਿ ਉੱਤੋਂ ਫੋਨ ਆ ਗਿਆ ਕਿਸੇ ਮੰਤਰੀ OST ਜਾਂ MLA ਦਾ ਕਿਉਂਕਿ ਹੁਣ ਮੈਂ ਵਿਚਾਰੇ ਪੁਲਿਸ ਮੁਲਾਜ਼ਮਾਂ ਦੀ ਵੀ ਮਜਬੂਰੀ ਆ ਖੁਦ ਪੁਲਿਸ ਮੁਲਾਜ਼ਮ ਵਿਚਾਰੇ ਦੱਸਦੇ ਆ ਵੀ ਸਾਡੀ ਮਜਬੂਰੀ ਆ ਸਾਡੇ ਹੱਥ ਖੜੇ ਆ ਤੇਰੀ ਮਦਦ ਕਰਦੇ ਆ ਪਰਚਾ ਦਰਜ ਕਰਦੇ ਆ ਤਾਂ ਹਾਜ਼ਰ ਜੇ ਨਹੀਂ ਕਰਦੇ ਤਾਂ ਵੀ ਅਸੀਂ ਲੈਣ ਹਾਜ਼ਰ ਪੁਲਿਸ ਵਾਲੇ ਤੇ ਆਪ ਬਹੁਤ ਦੁਖੀ ਆ ਮੁਲਾਜ਼ਮ ਇਹਨਾਂ ਤੋਂ SHO ਲੈਵਲ ਦੇ ਵਿਚਾਰੇ ਬਹੁਤ ਦੁਖੀ ਆ ਬੰਦੇ ਸਾਡੇ ਨੂੰ ਕੰਮ ਕਰਨ ਨਹੀਂ ਦਿੱਤਾ ਜਾਂਦਾ ਪੁਲਿਸ ਅਫਸਰ ਬੰਦੇ ਨੂੰ ਚੱਕ ਕੇ ਲਿਆਉਂਦੇ ਤੇ ਉਸੇ ਵੇਲੇ ਫੋਨ ਆ ਇਹ ਆਮ ਸਾਲੇ ਇਹ ਗੱਲਾਂ ਕਰਦੇ ਰਹਿੰਦੇ ਪਰ ਇਹਦੀ ਮਜਬੂਰੀ ਆ ਕੋਈ ਸੁਣਵਾਈ ਨਹੀਂ ਹੁੰਦੀ ਮੁਲਾਜ਼ਮਾਂ ਦੀ ਉੱਪਰ ਐਵੀਡੈਂਸ ਹੁੰਦਿਆਂ 11 ਤਰੀਕ ਨੂੰ ਨਿਊਜ਼ ਪੇਪਰ 'ਚ ਆ ਜਾਂਦਾ ਕਿ ਪੁਲਿਸ ਦੇ ਸੀਨੀਅਰ ਅਫਸਰਾਂ ਦੇ ਟੇਬਲਾਂ ਤੇ ਕੀ ਉਹਨਾਂ ਦੇ ਟੇਬਲਾਂ ਤੇ ਅਖਬਾਰਾਂ ਦੀਆਂ ਕੱਟੀਆਂ ਨਹੀਂ ਜਾਂਦੀਆਂ 10 ਚੱਲਦੀ 11/9 DSP ਸਬ ਡਿਵੀਜ਼ਨ ਫਿਰ ਦੁਬਾਰਾ SHO ਥਾਣਾ ਕਪੂਰਥਲਾ ਤਕਰੀਬਨ 250-300 ਜਿਹੜੇ ਸਮਾਜ ਸੇਵਕ ਬੰਦੇ ਉਹ ਮੇਰਾ ਹਾਲ ਚਾਲ ਪਹੁੰਚਣ ਲਈ ਉੱਥੇ ਮੌਕੇ ਤੇ ਪਹੁੰਚਦੇ ਆ ਪੁਲਿਸ ਪੁੱਛਗਿੱਛ ਕਰਦੀ ਲੋਕਾਂ ਤੋਂ ਫਿਰ ਲੋਕ ਕਹਿੰਦੇ ਵੀ ਇੱਥੇ ਅਸੀਂ ਰਾਤ ਗੋਲੀ ਚੱਲਦੀ ਦੇਖੀ ਆ ਸਾਰਾ ਕੁਝ ਉਹਨਾਂ ਦੇ ਨਾਂ ਨੰਬਰ ਨੋਟ ਕੀਤੇ ਜਾਂਦੇ ਪੁਲਿਸ ਨੇ ਆਪਣੀਆਂ ਡੈਰੀਆਂ ਤੇ ਉਸ ਜਿਹੜੀ ਪੁਲਿਸ ਮੌਕਾ ਦੇਖ ਰਹੀ ਹੈ ਉਹਦੀ ਫਿਰ ਫੋਟੋ ਖਿੱਚ ਕੇ ਅਖਬਾਰ ਵਾਲੇ ਵੀਰਾਂ ਨੇ 12 ਤਰੀਕ ਨੂੰ ਫਿਰ ਛਪ ਜਾਂਦੀ ਆ
जी जदों मैं पुलिस की पबलिक की मौजूदगी च प्रेस की मौजूदगी च दरखास्त लिखती एस एच उन्हां दी चंडीगढ़ पार्टी या विरोधी पार्टी ने मैनू मारन की कोशिश की आ बंदे नवोलवा जदों थाने सिटी जाके लोकल रजिस्टर का नंबर 1546 थाना सिटी कपूरथले के रजिस्टर से नंबर लग जाता दरखास्त का मैं फोटो खिंच ली उहदी वो मेरी किस्मत च इक प्रूफ रह गया। 11 तरीक जो एस एच ओ कहता भी मीटिंग सद ली एस एस पी साहब ने सारा दिन मैं थाने च वेट करता जी मेरे को वीडियो हैगी उत्थे पबलिक बैठी रही रात नूं 10 बजे वो एस एच ओ कहता भी मेरे हाथ खड़े आ उपरों प्रैशर आ रहा जी परचा नहीं करना उल्टा तैनू इस चक्कर च फसाउण नूं फिरदे आ। चलो मेरी वाइफ ने उस टाइम दे मंत्री नाल फोन ते गल कीती क्योंकि एस एच ओ ने कहा सी वो इंटरफेयर कर रहा उन्हूं रिक्वेस्ट कीती भी तू साडे मामले च इंटरफेयर ना कर ਜਦੋਂ ਉਹਨੇ ਨਹੀਂ ਸੁਣੀ ਗੱਲ ਤੇ ਫਿਰ ਐਸ ਐਸ ਪੀ ਨਾਲ ਰਾਬਤਾ ਕੀਤਾ ਗਿਆ ਐਸ ਐਸ ਪੀ ਨੂੰ ਮੇਰੀ ਵਾਈਫ ਨੇ ਫੋਨ ਕੀਤਾ ਸੀ ਜਿਹੜਾ ਮਾਮਲਾ ਵਾ ਦੋ ਵਾਰ ਦੂਜਾ ਚਾਂਸ ਆ ਕੀ ਤੁਸੀਂ ਨੂੰ ਮਰਾਉਣਾ ਚਾਹੁੰਦੇ ਉਦੋਂ ਹੀ ਕਾਰਵਾਈ ਕਰਨੀ ਆ ਮੈਂ ਸੁਪਰੀਮ ਕੋਰਟ ਚ ਮਾਮਲਾ ਲੈ ਕੇ ਜਾਊਂਗੀ। ਫਿਰ ਇਹਨਾਂ ਨੇ ਫਾਰਮੈਲਿਟੀ ਲਈ ਐਫ ਆਈ ਆਰ ਤਾਂ ਮੇਰੀ ਕਰ ਦਿੱਤੀ ਪਾਸਪੋਰਟ ਨਿਰਾ ਚਿੱਟਾ ਝੂਠ ਲਿਖ ਦਿੱਤਾ ਵੀ ਦੋ ਦਿਨ ਮੈਂ ਪੁਲਿਸ ਨੂੰ ਇਨਫੋਰਮ ਨਹੀਂ ਕੀਤਾ ਮੈਂ ਡਰਦਾ ਆਪਣੇ ਰਿਸ਼ਤੇਦਾਰਾਂ ਕੋਲ ਚੰਡੀਗੜ੍ਹ ਚਲ ਗਿਆ ਸੀਗਾ ਅੱਜ ਫਲਾਨੀ ਜਗ੍ਹਾ ਇੱਕ ਸ਼ਹਿਰ ਦੇ ਬਾਹਰ ਲੱਗਾ ਹੋਇਆ ਸੀ ਅੱਜ ਸੁਖਜੀਤ ਸਿੰਘ ਧਾਲੀਵਾਲ ਤੇ ਇਹਦੇ ਭਰਾ ਨੇ ਜਾਣੀ ਕਿ ਮੇਰੇ ਭਰਾ ਨੇ ਇਨਫੋਰਮ ਕੀਤਾ ਸਾਰੀ ਝੂਠੀ ਕੇ ਇਹ ਵੀ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਆ ਤੇ ਅਸੀਂ ਪਰਚਾ ਕੱਟ ਰਹੇ ਹਾਂ। ਐਫ ਆਈ ਆਰ ਨੰਬਰ 227/12/307/120/25 ਥਾਣਾ ਸਿਟੀ 'ਚ ਦਰਜ ਕੀਤੀ ਜਾਂਦੀ ਆ ਤੇ ਐਂਡ ਵਾਲੀ ਲਾਈਨ ਲਿਖੀ ਜਾਂਦੀ ਆ ਵੀ ਇਹ ਜਿਹੜਾ ਸ਼ੱਕੀ ਹਾਲਾਤ ਲੱਗਦੇ ਆ ਜਾਣ ਬੁੱਝ ਕੇ ਵੀਕ ਕਰ ਦਿੱਤਾ ਜਾਂਦਾ। ਉਹ ਤੋਂ ਬਾਅਦ ਆਪਣੀ ਸਰਕਾਰੀ ਕੋਠੀ 'ਚ ਮੈਨੂੰ ਸੱਦਦਾ ਚੰਡੀਗੜ੍ਹ ਉੱਥੇ ਮੈਨੂੰ ਥਰੈਟ ਕਰਦਾ ਵੀ ਕਾਕਾ 5-6 ਕਰੋੜ ਲੈਣਾ ਤੇ ਬੰਨੇ ਹੋ ਲੈ ਕੇ ਨਹੀਂ ਤਾਂ ਇੱਥੇ ਜਿੰਨਾ ਮਰਜ਼ੀ ਜ਼ੋਰ ਲੈ ਲਈ ਤੇਰਾ ਕੱਖ ਨਹੀਂ ਹੋਣਾ। ਉਹ ਤੋਂ ਬਾਅਦ ਸਰ ਮੈਂ ਬਹੁਤ ਜਲਦੀ ਉਹਨਾਂ ਦਾ ਨਾਂ ਡਿਕਲੇਅਰ ਕਰੂੰਗਾ ਕਿ ਕੱਲ ਪਰਸੋਂ ਦਾ ਇਹਨਾਂ ਦਾ ਤੁਹਾਡੀ ਸੋਸ਼ਲ ਮੀਡੀਆ ਦੀ ਵਜ੍ਹਾ ਨਾਲ ਇਹ ਹਿੱਲੇ ਪਏ ਆ ਬਹੁਤ ਕੁਛ ਹੋ ਰਿਹਾ ਇੱਥੇ ਰੂਟਰ ਮਾਰ ਕੇ ਗਈ ਰਾਤ ਪੁਲਿਸ ਵੀ ਡਰਾਉਣ ਲਈ ਤੇ ਅਨਸੈਸਰੀ ਮੇਰਾ ਬੈਕਗ੍ਰਾਉਂਡ ਖੋਲਿਆ ਜਾ ਰਿਹਾ ਜਿੱਦਾਂ ਕਿ ਮੈਂ ਕੋਈ ਕ੍ਰਿਮੀਨਲ ਹੋਵਾਂ। ਇਹਨਾਂ ਨੂੰ ਕੰਮ ਕਰਨਾ ਚਾਹੀਦਾ ਵੀ ਜਿਹੜੀ ਮੇਰੇ ਤੇ ਗੋਲੀ ਆ ਜਾਂ ਜਿਹੜੇ ਡਾਕੂਮੈਂਟ ਉਹਨਾਂ ਨੇ ਜਾਲੀ ਬਣਾਏ ਆ ਉਹਨਾਂ ਤੇ ਕੰਮ ਕਰਨ ਦੀ। ਸੁਖਜੀਤ ਇੱਥੇ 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 ਅਸੀਂ ਇਹ ਵੀ ਗੱਲ ਤੁਹਾਡੇ ਤੋਂ ਪੁੱਛਾਂਗੇ ਕਿ ਇਹ ਮਾਮਲਾ ਤੁਹਾਡਾ ਦੂਜੀ ਪਾਰਟੀ ਕਿਹੜੀ ਹੈ ਜਿਹਦੇ ਨਾਲ ਤੁਹਾਡਾ ਇਹ ਜ਼ਮੀਨ ਦਾ ਮਾਮਲਾ ਚੱਲਦਾ ਤੇ ਜ਼ਮੀਨ ਦੀ ਕੀਮਤ ਕੀ ਹੈ? ਜ਼ਮੀਨ ਦੀ ਅਬਾਊਟ ਜੀ ਅਬਾਊਟ 150-200 ਕਰੋੜ ਦੀ ਪ੍ਰਾਪਰਟੀ ਆ ਜਿਹਦਾ ਕਿ ਸਾਡਾ ਚੌਥਾ ਹਿੱਸਾ ਵਾ ਤੇ 50% ਦੇ ਮਾਲਕ ਆ ਉਹ ਇੰਗਲੈਂਡ ਦੇ ਵਿੱਚ ਰਹਿੰਦੇ ਆ ਉਹ ਉੱਥੋਂ ਦਾ ਜੰਪਲ ਮੁੰਡਾ ਤੇ ਉਹਦੀ ਮਦਰ ਦੀ ਜਿਹੜੀ 25% ਦੀ ਉਹਦੀ ਡੈਥ ਹੋ ਚੁੱਕੀ ਆ ਉਹਨਾਂ ਨੇ ਵਿਚਾਰਿਆਂ ਨੇ ਹੋ ਸਕਦਾ ਕਦੀ ਇੰਡੀਆ ਆਉਣਾ ਨਹੀਂ ਤੇ ਇੱਕ ਜਿਹੜੀ ਜਿਹੜੀ ਸਾਡੀ ਫੈਮਿਲੀ 'ਚ ਸੀ ਬਲੋ ਸੀ ਉਹਨਾਂ ਦੀ ਅਲਾਈਡ ਜਿਹੜੀ ਸੀਗੀ ਵਾਈਫ ਜਿਹਨਾਂ ਨੇ ਕਿ ਉਹ ਬ੍ਰਦਰ ਇਨ ਲਾਅ ਨੇ ਬਿਨਾਂ ਡਿਵੋਰਸ ਦਿੱਤੇ ਇੱਥੇ ਫਰਜ਼ੀ ਵਿਆਹ ਉੱਦਾਂ ਹੀ ਕਰਾਇਆ ਹੋਇਆ ਸੀ ਜਿਹਦੇ ਬਾਰੇ ਏ ਆਈ ਜੀ DSP NRI ਦੀ ਰਿਪੋਰਟ ਆ ਵੀ ਇਹ ਜਿਹੜੀ ਲੇਡੀ ਆ ਇਹ ਗੈਰ ਕਾਨੂੰਨੀ ਪਤਨੀ ਆ ਤੇ ਇਹਨਾਂ ਨੇ ਜਾਲੀ ਡਾਕੂਮੈਂਟ ਬਣਾ ਕੇ ਕਾਹ ਲੈਣ ਦੀ ਕੋਸ਼ਿਸ਼ ਕੀਤੀ ਆ ਇਹਨਾਂ ਦੇ ਖਿਲਾਫ਼ ਕਾਰਵਾਈ ਕੀਤੀ ਜਾਵੇ। ਪਰ ਇਹਨਾਂ ਦਾ ਜੈਕ ਚੰਡੀਗੜ੍ਹ ਹੈਗਾ ਪ੍ਰਿਟੀਕਲ ਲੋਕਾਂ ਨਾਲ IG ਉੱਥੋਂ ਪਰਚਾ ਰਿਕਮੈਂਡ ਨਹੀਂ ਕਰਦਾ 3 ਅਫਸਰ ਇਨਕਾਰ ਦੇ ਰਹੇ। ਮੇਰੀ ਵਾਈਫ ਨੂੰ ਇੰਗਲੈਂਡ ਤੋਂ ਬੁਲਾ ਕੇ ਉਹਦੀ ਸਟੇਟਮੈਂਟ ਲਈ ਗਈ ਸਾਡਾ ਖਰਚਾ ਹੋਇਆ ਔਨ ਦੀ ਐਂਡ ਜਦੋਂ 3 ਅਫਸਰ ਨੇ ਪਰਚਾ ਰਿਕਮੈਂਡ ਕਰਤਾ SHO NRI ਨੇ DSP NRI ਨੇ AIG NRI ਨੇ ਤੇ IG ਉੱਤੋਂ ਰਿਪੋਰਟ 2 ਲਾਈਨਾਂ ਲਿਖ ਕੇ ਭੇਜ ਦਿੰਦਾ ਵੀ ਇਹ ਜਿਹੜਾ ਮੈਟਰ ਆ ਇਹ ਚੰਡੀਗੜ੍ਹ ਪੁਲਿਸ ਦੇ ਅੰਡਰ ਪੈਂਦਾ ਤੇ ਤੁਸੀਂ ਇਹ ਜਿਹੜਾ ਪਰਚਾ ਆਪਣਾ ਚੰਡੀਗੜ੍ਹ ਪੁਲਿਸ ਤੋਂ ਕਰਵਾਓ। ਹੁਣ ਹੈਰਾਨੀ ਦੀ ਗੱਲ ਆ ਜੇ ਪੁਲਿਸ ਨੂੰ ਪਤਾ ਸੀ ਵੀ ਇਹ ਚੰਡੀਗੜ੍ਹ ਦਾ ਮੈਟਰ ਆ ਪ੍ਰਾਪਰਟੀਆਂ ਹੈਗੀਆਂ ਮੋਹਾਲੀ ਦੀਆਂ ਤੇ ਕਪੂਰਥਲੇ ਦੀਆਂ ਮੈਟਰ ਇਹ ਕਹਿੰਦੇ ਜੀ ਚੰਡੀਗੜ੍ਹ ਦਾ ਕਿਉਂਕਿ ਚੰਡੀਗੜ੍ਹ ਦਾ ਐਡਰੈਸ ਆ ਦੋਸ਼ੀਆਂ ਦਾ ਤੇ ਇਹਨਾਂ ਨੂੰ ਮੈਂ ਪੁੱਛਦਾ ਵੀ ਜਿਹੜੀ 3 ਮਹੀਨੇ ਫਿਰ ਇਨਕੁਆਇਰੀ ਕਰਕੇ ਸਾਡੀ ਖੱਜਲ ਖੁਆਰੀ ਕਰਦੇ ਰਹੇ ਕਿ ਉਦੋਂ ਪੁਲਿਸ ਨੂੰ ਪਤਾ ਨਹੀਂ ਸੀਗਾ ਵੀ ਇਹ ਬਕੂਆ ਜਿਹੜਾ ਵਾ ਚੰਡੀਗੜ੍ਹ ਦਾ ਬਣਦਾ। ਫਿਰ ਜੇ ਪੁਲਿਸ ਨੇ ਇਨਕੁਆਇਰੀ ਕਰ ਹੀ ਲਈ ਸੀ ਰਿਕਮੈਂਡ ਕਰਦਾ IG NRI ਦਾ ਇਸੇ ਕਰਕੇ ਲਾਇਆ ਖੱਜਲ ਖੁਆਰੀ ਨੂੰ ਸਿਰਫ ਇਹਨਾਂ ਨੇ IG ਨੇ ਜਿਹੜੀ NRI ਦੀ ਬਿਲਡਿੰਗ ਵਧੀਆ ਬਣਾਈ ਆ ਹੋਰ ਸਿਸਟਮ ਸੇਮ ਸਾਰਾ ਉਹੀ ਥਾਣਿਆਂ ਵਾਲਾ ਵਾ ਆਓ ਜੀ ਬੈਠੋ ਜੀ ਇਸ ਤੋਂ ਇਲਾਵਾ ਕੁਛ ਨਹੀਂ ਉੱਥੇ ਉੱਥੇ ਦਰਖਾਸਤਾਂ ਦਿੱਤੀਆਂ ਇਹ ਕੀ ਇਹਨਾਂ ਦਾ ਫਰਜ਼ਾ ਨਹੀਂ ਬਣਦਾ 0 FIR ਦਰਜ ਕਰਕੇ ਚੰਡੀਗੜ੍ਹ ਪੁਲਿਸ ਨੂੰ ਟ੍ਰਾਂਸਫਰ ਕਰ ਦਿੰਦੇ।
ਹੁਣ ਚੰਡੀਗੜ੍ਹ ਪੁਲਿਸ ਦੇ ਵਿੱਚ ਪਿਛਲੇ 2 ਸਾਲਾਂ ਤੋਂ ਸੇਮ AIG DSP ਦੀ ਮੈਂ RTI ਲੈ ਕੇ ਰਿਪੋਰਟ ਉਹਨਾਂ ਨੂੰ ਦਿੱਤੀ ਹੋਈ ਆ। ਉਹ ਸਬ ਇੰਸਪੈਕਟਰ ਚੰਡੀਗੜ੍ਹ ਪੁਲਿਸ ਦਾ ਉਹ ਦੱਬ ਕੇ ਬਹਿ ਗਿਆ 2 ਸਾਲ ਤੋਂ ਉੱਥੇ। ਮੈਂ ਗੇੜੇ ਜਦੋਂ ਮੈਂ ਜਾਣਾ ਓਪਨ ਕਰ ਦਿੰਦੇ ਆ, ਜਦੋਂ ਮੇਰੇ ਨਾਲ ਬੰਦ ਕਰ ਦਿੰਦੇ ਆ। ਮੈਂ ਕਿਹਾ ਤੂੰ ਸਬ ਇੰਸਪੈਕਟਰ ਰੈਂਕ ਦਾ ਅਫਸਰ ਆ, ਤੇਰੇ ਤੋਂ ਸੀਨੀਅਰ ਅਫਸਰ ਪੰਜਾਬ ਪੁਲਿਸ ਦੇ AIG DSP ਨੇ ਪਰਚਾ ਰਿਕਮੈਂਡ ਕਰਤਾ, ਤੂੰ ਕਿਉਂ ਨਹੀਂ ਕਰ ਰਿਹਾ? ਕਹਿੰਦਾ ਚੰਡੀਗੜ੍ਹ ਪੁਲਿਸ ਡਿਫਰੈਂਟ ਆ, ਪੰਜਾਬ ਪੁਲਿਸ ਡਿਫਰੈਂਟ ਆ, ਹੀ ਨਹੀਂ ਉਹਨਾਂ ਨੂੰ ਮੰਨਦੇ। ਇਦਾਂ ਕਰਕੇ ਇਹਨਾਂ ਨੇ ਜਿਹੜੀ ਗੰਦੀ ਰਾਜਨੀਤੀ ਆ, ਗੰਦੀ ਸਿਸਟਮ ਆ, ਇੱਥੇ ਬਿਨਾਂ ਅਪਰੋਚ ਤੋਂ, ਬਿਨਾਂ ਪੈਸੇ ਦਿੱਤਿਆਂ ਤੋਂ ਕੁਛ ਨਹੀਂ ਹੁੰਦਾ। ਪ੍ਰੋਪਰਟੀ ਨਾਲ ਕੈਲਕੂਲੇਸ਼ਨ ਕਰਕੇ ਜਿਹੜੇ ਵੀ ਅਸੀਂ 420 ਫਰੋਡ ਦੀ ਉਹਨਾਂ ਦੇ ਅਗੇਂਸਟ, ਇੱਕ ਸਾਡਾ ਮੈਨੇਜਰ ਆ, ਉਹਨਾਂ ਨੇ 2-3 ਬੰਦੇ ਹੋਰ ਰੱਖੇ ਹੋਏ ਆ, ਉਹਨਾਂ ਨੇ ਸਾਰਾ ਬਿਜ਼ਨਸ ਗ੍ਰੈਬ ਕੀਤਾ ਹੋਇਆ। ਜਿਹੜੀ ਜਿੱਥੇ ਵੀ ਕੰਪਲੇਂਟ ਦਿੰਦੇ ਆ, ਉਹ ਕਹਿ ਦਿੰਦੇ ਜੀ ਕੈਲਕੂਲੇਸ਼ਨ ਤੁਹਾਡੇ ਹਿੱਸੇ। ਸੁਜੀਤ ਜੀ ਦੱਸੋਗੇ ਕਿ ਪੂਰੀ ਪ੍ਰੋਪਰਟੀ ਤੁਹਾਡੀ ਹੈ ਕਿਤੇ? ਕਪੂਰਥਲੇ ਹੈ, ਚੰਡੀਗੜ੍ਹ, ਮੋਹਾਲੀ, ਕਿੱਥੇ ਹੈ ਪ੍ਰੋਪਰਟੀ? ਇਹ ਸਰ ਕਪੂਰਿਆ, ਇਹ ਆਪਣੇ ਮੋਹਾਲੀ ਦੇ ਵਿੱਚ ਵੀ ਆ, ਡੇਰਾ ਬਾਬੇ ਵਿੱਚ 38 ਮੀਨਾ ਹਾਈਵੇ ਤੇ, ਉਹਦੇ ਵਿੱਚ ਸ਼ੇਅਰ ਹੋਲਡਰ ਵੀ ਆਲਰੇਡੀ ਤੇ ਡਾਇਰੈਕਟਰ ਵੀ ਆ। ਬਾਥਰੂਮ ਟੈਪਸ ਮੈਨੂਫੈਕਚਰਿੰਗ ਕਰਨ ਦੀ ਫੈਕਟਰੀ ਬੰਦ ਪਈ ਲੌਂਗ ਟਾਈਮ ਤੋਂ, ਪਰ ਉਹ ਬਿਲਡਿੰਗ ਦੇ ਵਿੱਚ ਕਾਨੂੰਨੀ ਤੌਰ ਤੇ ਸਾਨੂੰ ਕੋਈ ਆਉਣ ਜਾਣਾ ਨਹੀਂ ਰੋਕ ਸਕਦਾ। ਆਰਓਸੀ ਦੇ ਰਿਕਾਰਡ ਦੇ ਵਿੱਚ ਮੇਰੀ ਵਾਈਫ ਸਟਿਲ ਟੂਡੇ ਡਾਇਰੈਕਟਰ ਵੀ ਆ, ਸ਼ੇਅਰ ਹੋਲਡਰ ਵੀ ਆ। ਤੇ ਉਹਨਾਂ ਨੇ ਜਾਲੀ ਇੱਕ ਵਸੀਅਤ ਦੇ ਨਾਲ, ਐਂਟੀ ਪਾਰਟੀ ਨੇ ਇੱਕ ਆਪਣੇ ਇੰਤਕਾਲ ਆਪਣੇ ਨਾਂ ਕਰਾ ਲਿਆ ਸੀਗਾ। ਮੈਂ ਉਸ ਤੇ ਇਹ ਜਿਹੜੀ ਜ਼ਮੀਨ ਹੈ ਤੁਹਾਡੀ ਜੱਦੀ ਪੁਸ਼ਤੀ ਹੈ ਜਾਂ ਫਿਰ ਤੁਹਾਡੇ ਕਿਸ ਤਰ੍ਹਾਂ ਤੁਹਾਡੇ ਤੱਕ ਪਹੁੰਚੀ ਹੈ? ਨਹੀਂ ਜੀ, ਜੱਦੀ ਪੁਸ਼ਤੀ, ਇਹ ਮੇਰੀ ਵਾਈਫ ਦਾ ਵੇਅਰ ਹਾਊਸ ਸੀਗਾ ਜੀ। ਇੱਕ ਇੰਗਲੈਂਡ ਦੇ ਵਿੱਚ 7 ਮਿਲੀਅਨ ਕੀਮਤ ਸੀਗੀ। ਇਹ ਭੈਣ ਭਰਾਵਾਂ ਨੇ, ਦੋਨਾਂ ਨੇ, ਉਹਦੇ ਸਕੇ ਭਰਾ ਨੇ ਕਿਹਾ ਵੀ ਆਪਾਂ ਚੰਡੀਗੜ੍ਹ ਪੰਜਾਬ ਦੇ ਵਿੱਚ ਬਿਜ਼ਨਸ ਸ਼ੁਰੂ ਕਰਦੇ ਆ। ਉਹ ਪੈਸੇ ਦੇ ਨਾਲ ਇਹਨਾਂ ਨੇ, ਉਹ ਮੇਰੀ ਵਾਈਫ ਦੇ, ਉਹਨੇ 7 ਮਿਲੀਅਨ ਪਾਉਂਡ ਬਹੁਤ ਦੇਣੇ ਸੀਗੇ। ਇਹ ਭੈਣ ਭਰਾਵਾਂ ਨੇ ਸਾਂਝਾ ਜਿਹੜਾ ਕਾਰੋਬਾਰ ਸ਼ੁਰੂ ਕੀਤਾ ਸੀਗਾ। ਇਹ ਮੇਰੇ ਇੱਥੇ ਮੈਂ ਤੁਹਾਨੂੰ ਨੋਟ ਕਰਾ ਦਾਂ ਵੀ ਸਹੁਰਾ ਫੈਮਿਲੀ ਦੇ ਨਾਲ ਕੋਈ ਇਹਦਾ ਮਤਲਬ ਕਨੈਕਸ਼ਨ ਨਹੀਂ ਆ। ਉਹਨਾਂ ਦੀ ਜਿਹੜੀ ਆਪਣੀ ਫੈਮਿਲੀਆਂ 'ਚ ਨਾ ਰਿਵਾਜ ਆ ਵੀ ਕੋਈ ਵਾਈਫ ਦੀ ਪ੍ਰੋਪਰਟੀ ਲਈ ਜਾਵੇ। ਉਹਨਾਂ ਦੀ ਜੱਦੀ ਪੁਸ਼ਤੀ ਜਿਹੜੀ ਜ਼ਮੀਨ ਆ ਪਿਓ ਫਾਦਰ ਦੀ, ਕਾਲਾ ਸੰਘਿਆ ਡਿਸਟ੍ਰਿਕਟ ਕਪੂਰਥਲਾ ਵਿੱਚ ਆ। ਉਹਨਾਂ ਨਾਲ, ਉਸ ਜ਼ਮੀਨ ਨਾਲ ਸਾਡਾ ਕੋਈ ਕੰਸਰਨ ਨਹੀਂ। ਇਹ ਜਿਹੜੀ ਮੇਰੀ ਵਾਈਫ ਦੇ ਪੈਸਿਆਂ ਨਾਲ ਵੇਅਰ ਹਾਊਸ ਦੇ ਵੇਚ ਕੇ ਜਿਹੜਾ ਪੈਸਾ ਟ੍ਰਾਂਸਫਰ ਕਰਕੇ ਇੱਥੇ ਕਾਰੋਬਾਰ ਖੜਾ ਕੀਤਾ ਸੀ, ਉਹਦੇ ਵਿੱਚੋਂ ਉਹਦੀ ਡੈਥ ਹੋ ਚੁੱਕੀ ਆ। ਉਹਦੇ ਮਰਨ ਤੋਂ ਪਹਿਲਾਂ ਉਹ ਵਸੀਅਤ ਕਰ ਗਿਆ 25% ਦੀ ਮੇਰੀ ਵਾਈਫ ਦੇ ਨਾਂ। 50% ਦੀ ਜਿਹੜੀ ਉਹ ਵਸੀਅਤ ਉਹ ਆਪਣੇ ਰੀਅਲ ਫੈਮਿਲੀ ਜਿਹੜੀ UK ਦੇ ਵਿੱਚ ਕਰ ਗਿਆ ਸੀਗਾ, ਜਿਹੜੀ ਇਹਨੇ ਉਦਾਂ ਮੈਰਿਜ ਕਰਾਈ ਸੀ ਗੈਰ ਕਾਨੂੰਨੀ ਤਰੀਕੇ ਨਾਲ, ਉਹਦੇ ਬੇਟੇ ਦੇ ਨਾਲ 25% ਜਿਹੜੀ ਸੀ ਕਰ ਗਿਆ। ਹੁਣ ਜਿਹੜੀ ਉਹ ਸਾਰੀ ਆਲ ਟੂਗੇਦਰ ਟੋਟਲ ਪ੍ਰੋਪਰਟੀ ਆ ਅਬਾਊਟ 15 ਲੱਖ ਕਿਰਾਇਆ ਆ ਰਿਹਾ, ਜਿਹੜਾ ਕਿ ਉਹ ਸਾਰਾ ਮੈਨੇਜ ਕਰ ਰਿਹਾ, ਤੇ ਉਹੀ ਜਿਹੜਾ ਪੈਸਾ ਪ੍ਰਸ਼ਾਸਨ ਨੂੰ ਦੇ ਕੇ, ਤੇ ਵੀ ਫਰਜ ਨਹੀਂ ਹੋਣ ਦੇ ਰਿਹਾ। ਸਬੂਤ ਸੁਣਦਿਆਂ ਹੋਇਆ ਇੱਕ DSP ਕੋ, IG ਸਾਹਿਬ ਕੋ, ਜਿਹੜੇ ਰੂਪਨਗਰ ਦੇ ਸੀ, ਉਹਨਾਂ ਨੂੰ ਮੈਂ ਇੱਕ ਕੰਪਲੇਂਟ ਦਿੱਤੀ। ਉਹਨਾਂ ਨੇ ਅੱਗੇ ਮਾਰਕ ਹੋ ਗਈ ਮੋਹਾਲੀ ਪੁਲਿਸ ਨੂੰ, ਜਿਨ੍ਹਾਂ ਨੇ ਇਲਾਕੇ ਅੰਦਰ ਬੰਦ ਕੀਤਾ ਸੀ 3 ਘੰਟੇ ਨਜਾਇਜ਼, ਤੇ ਐਵੀਡੈਂਸ ਹੁੰਦਿਆਂ ਹੋਇਆ ਕੁਛ ਨਹੀਂ ਉਹਨਾਂ ਦੇ ਖੰਨੀ ਹੋਇਆ। ਉਹ ਫਿਰ ਦੁਬਾਰਾ ਉਹੀ SSP ਸਾਹਿਬ ਦੁਬਾਰਾ ਫਿਰ ਜਿਹੜੇ ਸੀਗੇ ਉੱਥੇ ਮੋਹਾਲੀ ਲੱਗੇ ਹੋਏ ਆ। ਜਿੰਨਾ ਚਿਰ ਉਹ ਉੱਥੇ ਲੱਗੇ ਹੋਏ, ਸਾਨੂੰ ਉੱਥੇ ਇਨਸਾਫ਼ ਨਹੀਂ ਮਿਲ ਸਕਦਾ, ਕਿਉਂਕਿ ਉਹ ਲੀਡਰਾਂ ਦੇ ਅੰਡਰ ਕੰਮ ਕਰਦੇ ਆ। ਪਤਾ ਨਹੀਂ ਉਹਨਾਂ ਦੀ ਕੀ ਕਮਜ਼ੋਰੀ ਆ, ਪੁਲਿਸ ਨੂੰ ਮਜਬੂਰ ਕੀਤਾ ਜਾਂਦਾ ਇਹਨਾਂ ਲੀਡਰਾਂ ਵੱਲੋਂ ਵੀ ਮਤਲਬ ਰੋਕਿਆ ਜਾਂਦਾ ਸਾਨੂੰ। ਮੈਂ ਦੱਸਣਾ ਚਾਹੁੰਦਾ ਤੁਸੀਂ SSP ਮੋਹਾਲੀ ਦੀ ਗੱਲ ਕਰ ਰਹੇ ਹੋ? ਜੀ ਜੀ ਜੀ, ਉਹਨਾਂ ਦੇ ਟਾਈਮ ਹੀ ਮੈਨੂੰ ਅੰਦਰ ਲੋਕਅਪ 'ਚ ਦਿੱਤਾ ਗਿਆ ਸੀ 2017 ਦੇ ਵਿੱਚ। ਸਟਿਲ ਟੂਡੇ ਜਿਹੜਾ ਉਹ SSP ਦੁਬਾਰਾ ਉੱਥੇ ਲੱਗ ਗਏ ਆ। ਜਿਹੜੀ ਮੇਰੀ ਕੰਪਲੇਂਟ ਸੀਗੀ ਦੀ, ਸਾਰਾ 18 ਦਿਨ ਮੈਂ ਕਪੂਰਥਲੇ ਤੋਂ ਵਿਜਿਟ ਕਰਦਾ ਰਿਹਾ ਮੋਹਾਲੀ। DSP ਸਾਹਿਬ ਨੇ, ਉਹਨਾਂ ਦੇ ਰੀਡਰ ਸਾਹਿਬ ਨੇ, ਕਹਿੰਦੇ 100% ਪਰਚਾ ਬਣਦਾ, ਜਾਲੀ ਡਾਕੂਮੈਂਟ ਉਹਨਾਂ ਨੇ ਬਣਾਏ ਆ। ਉਹ ਖੁਦ ਇੰਗਲੈਂਡ ਦੀ ਕੋਰਟ 'ਚ ਉਹਨਾਂ ਨੇ ਐਫੀਡੈਵਿਟ ਦੇ ਕੇ ਮੰਨਿਆ ਵੀ ਜੀ। ਸੁਖਜੀਤ ਜੀ, ਇੱਥੇ ਇਹ ਵੀ ਦੱਸੋ ਜੀ, ਤੁਹਾਡੀ ਗੱਲਬਾਤ ਅਸੀਂ ਸੁਣ ਰਹੇ ਹਾਂ, ਇੱਥੇ ਇਹ ਵੀ ਦੱਸੋ ਕਿ ਜਿਹੜੀ ਜ਼ਮੀਨ ਹੈ ਉਹ ਕਿਹੜੀ ਪਾਰਟੀ ਦੇ ਨਾਲ ਤੁਹਾਡਾ ਰੌਲਾ ਹੈ? ਕੋਈ ਸਿਆਸੀ ਮਤਲਬ ਪਾਰਟੀ ਹੈ ਜਾਂ ਕਿਹਦੇ ਨਾਲ ਰੌਲਾ ਚੱਲਦਾ ਤੁਹਾਡਾ? ਨਹੀਂ ਜੀ, ਐਕਚੁਅਲੀ ਮੈਂ ਜਿੱਦਾਂ ਕਿਹਾ ਵੀ ਸਿਆਸੀ ਲੋਕਾਂ ਦੀ ਅੱਖ ਵਾਇਸ, ਉਹਦਾ ਕਾਰਨ ਕੀ ਆ ਵੀ ਸਾਡਾ ਹੀ ਮੈਨੇਜਰ ਉਹਨੂੰ ਸਾਰਾ ਮੈਨੇਜ ਕਰ ਰਿਹਾ। ਉਹ ਲੀਡਰ ਬਿਹਾਈਂਡ ਆ, ਮੈਨੇਜਰ ਨੂੰ ਉਹਨਾਂ ਨੇ ਮੂਹਰੇ ਕੀਤਾ ਹੋਇਆ ਵਾ। ਤੇ ਤੁਹਾਨੂੰ ਮੈਂ ਦੱਸਿਆ ਵੀ ਜਿਹੜੇ ਮੇਰੇ ਬ੍ਰਦਰ ਇਨ ਲਾਅ ਦੀ ਸੈਂਗਡ ਵਾਈਫ ਆ, ਗੈਰ ਕਾਨੂੰਨੀ ਜਿਹੜੀ ਤਰੀਕੇ ਨਾਲ ਉਹਨਾਂ ਨੇ, ਇਹਦੀ ਵੀ ਰਿਪੋਰਟ ਆ। ਉਹ ਜਿਹੜੀ ਪਾਵਰ ਅਟੋਰਨੀ ਉਹਨੇ ਮੈਨੇਜਰ ਨੂੰ ਦਿੱਤੀ ਹੋਈ ਆ,
ਤੇ ਮੈਨੇਜਰ ਦੇ ਨਾਲ ਇੱਕ ਸਾਬਕਾ ਆਈਐਸ ਅਫਸਰ ਆ ਜਿਹੜਾ ਕਿ ਇਹ ਇੱਕ ਇੱਕ ਗਰੁੱਪ ਬਣਿਆ ਹੋਇਆ ਇੱਕ ਵੱਡੇ ਕਾਲਜ ਦਾ ਮਾਲਕ ਹੈ ਇਹਦੇ ਵਿੱਚ ਇੱਕ ਪ੍ਰਾਪਰਟੀ ਡੀਲਰ ਆ ਜੀ ਚੰਡੀਗੜ੍ਹ ਤੋਂ ਇਹਨਾਂ ਸਾਰੇ ਗਰੁੱਪ ਬਣਿਆ ਹੋਇਆ ਇਹਨਾਂ ਦਾ ਜ਼ੋਰ ਲੱਗਾ ਹੋਇਆ ਵੀ ਮੈਨੂੰ ਸਾਈਡ ਤੇ ਵਿੱਚੋਂ ਮੇਰਾ ਕੰਮ ਕੀਤਾ ਜਾਵੇ ਤੇ ਬਾਅਦ ਚ ਸਾਰੀ ਇਹ ਪ੍ਰਾਪਰਟੀ ਦੇ ਵਾਰਸ ਬਣ ਸਕਣ ਕਿਉਂਕਿ ਇਹ ਚੰਗੀ ਤਰ੍ਹਾਂ ਜਾਣਦੇ ਆ ਵੀ ਵਿਚਾਰੇ ਉਹ ਜਿਹੜੇ ਇੰਗਲੈਂਡ ਬੈਠੇ ਆ ਮੈਂ ਪੰਜਾਬ ਦਾ ਰਹਿਣ ਵਾਲਾ ਮੇਰੇ ਨੀ ਇਹ ਪੈਰ ਲੱਗਣ ਦੇ ਰਹੇ ਤੇ ਜਿਹੜੇ ਵਿਚਾਰੇ ਉੱਥੋਂ ਦੇ ਜੰਮੇ ਪੜੇ ਬੱਚੇ ਆ ਉਹਨਾਂ ਦੇ ਕਿੱਥੇ ਇਹ ਪੈਰ ਲੱਗਣ ਦੇਣਗੇ बिल्कुल बिल्कुल मतलब एक तुसी एक ग्रुप का नाम लिया कि सारे लोग ने उहदे विच शामिल है कोई किसी कॉलेज का मालिक है कोई वड्डा कोई इन्हां सारिआं नूं पिछों सियासी लीडरां दी शह है ताही तुहाडे नाल इहो जिहा कुछ कर रहे ने बिल्कुल जी बिल्कुल ये नहीं भी सारी पुलिस माड़ी है बहुत बहुत वधिया अफसरां नाल भी मेरा राबता कायम होया एक डीएसपी ने परचा करन लई उहदी मंग कीती कहिंदा वी करोड़ दी प्रॉपर्टी आ तेरे हिस्से जे मैं परचा दर्ज कीता तैनूं ते मिंट च कॉम्प्रोमाइज़ हो जाणा कमाल की गल सर तुसी कहिंदा भी पार्टी ना बैटर देन तुहाडा मैं समझौता करा दिंदा कॉम्प्रोमाइज करा दिंदा पर इसलिए मैं 5 करोड़ लूंगा वह 5 करोड़ भी कहिंदा पहला मेरे ना मैं कहा मेरे को इन्ना कैश है नहीं तैनूं देण नूं कहिंदा फिर इतना कर दिया मैं किसी कॉमन वह मैं सर बहुत जल्दी नंगे करूंगा लोग कि जे मैं हुण तुहाडे चैनल दे नाल इन्ना हो सकता कल तक मेरा काम कढ देना इस करके थोड़ा जिहा मैं सीक्रेट रखना चाहुंदा पर मैं अपने जिहड़े जिहड़े बंदे नवाउणा ਇਹਨਾਂ ਦਾ ਮੈਂ ਆਪਣੇ ਹਲਫੀਆ ਬਿਆਨ ਚ ਲਿਖ ਕੇ ਤੇ ਆਪਣੀ ਵੀਡੀਓ ਮੈਂ ਆਪਣੀ ਤੁਹਾਡੇ ਚੈਨਲ ਦੇ ਮੱਧਿਓਂ ਰਾਹੀਂ ਦੱਸਣਾ ਚਾਹੁੰਦਾ ਇਹਨਾਂ ਸਾਰੇ ਅਫਸਰਾਂ ਨੂੰ ਜਿਹੜੇ ਜਿਹੜੇ ਇਸ ਪ੍ਰਾਪਰਟੀ ਦੇ ਅੱਖ ਰੱਖੀ ਫਿਰਦੇ ਇਹਨਾਂ ਦੇ ਮੈਂ ਜਿਹੜਾ ਆਈਐਸ ਆ ਇਹ ਸਾਰਿਆਂ ਦੇ ਨਾਂ ਦਾ ਮਾਲਕ ਆ ਜਿਹੜਾ ਇਹ ਮੈਂ ਸਾਰੇ ਆਪਣੀ ਵਾਈਫ ਨੂੰ ਲਿਖ ਕੇ ਦਿੱਤੇ ਹੋਏ ਆ ਵੀ ਜੇ ਰੱਬ ਨਾ ਕਰੇ ਮੈਨੂੰ ਖਤਮ ਕਰ ਦਿੰਦੇ ਆ ਤੇ ਇਹ ਉਹ ਜਿਹੜੇ ਤੁਹਾਡੇ ਚੈਨਲ ਦੇ ਥਰੂ ਹੀ ਉਹ ਮਤਲਬ ਦੱਸ ਦੂਗੀ ਪੁਲਿਸ ਨੂੰ ਤੇ ਉਹਨਾਂ ਤੇ ਮੁਕੱਦਮਾ ਦਰਜ ਕੀਤਾ ਜਾਵੇ जी बिल्कुल एक ये दसो कि तुसी मंत्रियों का नाम लेने कि कोई कांग्रेसी मंत्री भी ये शामिल है कि मौजूदा इस वेले सरकार दे विचों मंत्री है जा नहीं है जी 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 बिल्कुल जी जदों अफसर ने दसिया भी मैं कहा तुसी धक्का इना क्यों कर रहे हो कहिंदे साडी मजबूरी आ तू समझदा गल यार असी ते साडी मजबूरी आ तुसी आ मंत्री ने उन्होंने इशारा किया चलो मेरी वाइफ मोहाली दे विच जिहड़े इन्हां दे मंत्रियां दे बने हुए आ उत्थे सरकारी रहिश ते मैं उन्हां नूं जाके अपने कागज पत्र दिखाए अपने डाकूमेंट मैं कहा सर जदों भी तुहाडे ਤੁਹਾਡਾ ਬ੍ਰਦਰ ਇਨਵੋਲਵ ਹੈ ਵਿੱਚ ਬ੍ਰਦਰ ਤੁਹਾਡਾ ਫੋਨ ਕਰ ਦਿੰਦਾ ਵੀ ਪਲੀਜ਼ ਤੁਸੀਂ ਆ ਡਾਕੂਮੈਂਟ ਦੇਖ ਲਓ ਸਾਡੇ ਨਾਲ ਧੱਕਾ ਨਾ ਕਰੋ ਤੁਸੀਂ ਮਤਲਬ ਸਾਡੇ ਨਾਲ ਇਨਸਾਫ ਕਰੋ ਤੇ ਡਾਕੂਮੈਂਟ ਦੇਖ ਕੇ ਕਹਿੰਦਾ ਸ਼ਾਮ ਨੂੰ ਆਈ ਜਦੋਂ ਮੈਂ ਸ਼ਾਮ ਨੂੰ ਜਾਣਾ ਤਰੀਕੇ ਕਹਿੰਦਾ ਵੀ ਤੁਹਾਡੀਆਂ ਤਾਂ ਵੋਟਾਂ ਹੈਗੀਆਂ ਇੰਗਲੈਂਡ ਦੀਆਂ ਸਾਡੀਆਂ ਵੋਟਾਂ ਇੱਥੋਂ ਲੋਕਲ ਸਾਨੂੰ ਲੋਡ ਹੁੰਦੀ ਆ ਅਸੀਂ ਸਾਨੂੰ ਫੋਨ ਕਰਨੇ ਪੈਂਦੇ ਕੱਕਾ ਜੇ ਤੁਸੀਂ ਸੱਚੀਆਂ ਤਾਂ ਕੋਟਾਂ ਤੋਂ ਜਾਓ ਮੈਂ ਇਹਨਾਂ ਸਰਕਾਰਾਂ ਨੂੰ ਪੁੱਛਣਾ ਚਾਹੁੰਦਾ ਜੇ ਸਾਰੇ ਲੋਕਾਂ ਨੇ 25-20 आपे खज्जल खुआर हो के जिहड़ी रुपये की चीज आ 25 पैसे दे के भजन गए इत्थों तंग होके मोस्टली मैनू 1000 बंदे की कॉल आई बहुत लोकां नाल कई विचारे डरे हुंदे आ भी नहीं बोलते मैनू भी लोग कह रहे भी तेनू कल परसों तक इन्होंने किसी ना किसी केस दे विच अलझा देना वा चाहे कि होर जिले च FIR कर देंगे मेरे ना यो कुछ हो रहा जी एक भी दसो ना तुहाडे ते भी कई तरह के इल्जाम लग रहे हैं जिवें तुसी पहला भी दस चुके हो कि कहा जा रहा है कि शायद जिहड़ी जमीन है वह तुहाडे सहुरा परिवार की है तो तुसी कितने ना कितने इहदे विच इनवॉल्व होर भी बड़े इल्जाम लग रहे होने तुहाडे ते बिल्कुल मैं क्लीयर कर दिता मैं एक वीडियो दुबारा मैं फेसबुक से शेयर भी कर दी जो जी मेरी आवाज लोगों तक पहुंची तो अफसर का उत्तों हुक्म आया काफ़ी मैं उन्होंने भी थैंक यू करदा जेडे MLA साहब ने मैनू फोन करके हौसला भजाई की भी असी तेरे नाल सानू चंडीगढ़ आ के मिल असी प्रेस कॉन्फ्रेंस तेरे नाल करांगे मतलब आम पार्टी के जेडे MLA साहब जी आ उन्होंने भी मेरे नाल फोन से संपर्क किया खहरा साहब आ ਸੁਪਾਲ ਸਿੰਘ ਖਹਿਰਾ ਜੀ ਉਹਨਾਂ ਨੇ ਵੀ ਸੰਪਰਕ ਕੀਤਾ ਵੀ ਅਸੀਂ ਤੈਨੂੰ ਡਰਨ ਦੀ ਲੋੜ ਨਹੀਂ ਅਸੀਂ ਤੇਰੇ ਨਾਲ ਖੜੇ ਆ ਹੋਰ ਵੀ ਕਾਫੀ ਕਾਂਗਰਸ ਦੇ ਵੀ ਇੱਕ ਦੋ MLA ਸਾਹਿਬ ਨੇ ਸੰਪਰਕ ਕੀਤਾ ਵੀ ਤੁਸੀਂ ਫਿਕਰ ਕਰਨ ਦੀ ਲੋੜ ਨਹੀਂ ਆ ਅਸੀਂ ਤੇਰੇ ਨਾਲ ਆ
मैं तुहानू दसना चाहुंदा वी जदों आ थोड़ा जिहा सिस्टम हिलिया पुलिस नूं को ना ते मैं प्रॉपर्टी मंगदा प्रॉपर्टी का मैटर जिहड़ा साडा मानजोग कपूरथला अदालत दे विच पेंडिंग आ चंडीगढ़ अदालत दे विच पेंडिंग आ जो फैसला होगा सानू कोर्ट का मंजूर होगा पर मेरा इत्थे ए प्रशासन नूं सीगी अपील वी जिहड़े मेरे ते गोली जिन्हां बंदिआं ने चलाई आ 2017 तों अज तक पुलिस ने दोषियां नूं लगातार बचाउण दी कोशिश कीती रही की जा रही आ दो दिन की जिहड़ी डिले की गई आ ओह पुलिस अफसरां नूं क्यों नहीं सस्पेंड किया गया जिन्हां ने ओह उहनां दी मदद की एक किस्म की उहनां नूं दोषियां नूं बचाउण दी जिहड़ा पनाह दिंदा ओह वी उहनां ही गुनहगार आ पर पुलिस उहनां नूं क्यों नहीं फड़ रही ਜਿਹੜੇ ਨੌਜਵਾਨਾਂ ਨੇ ਗੋਲੀ ਚਲਾਈ ਸੀ ਮੇਰੇ ਤੇ ਉਹਨਾਂ ਦੇ ਅਗੇਂਸਟ ਉਹਨਾਂ ਦੇ ਹੀ ਇੱਕ ਬੰਦੇ ਨੇ ਆਣ ਕੇ ਦੱਸਤਾ ਵੀ ਮੈਨੂੰ ਤੁਹਾਡਾ ਕੰਮ ਕਰਨ ਲਈ 10 ਲੱਖ ਦੀ ਪਹਿਲਾਂ ਆਫਰ ਦਿੱਤੀ ਸੀ ਚੰਡੀਗੜ੍ਹ ਜਿਹੜੀ ਵਿਰੋਧੀ ਪਾਰਟੀ ਆ ਉਹ ਮੁੰਡਾ ਖੰਨੇ ਦਾ ਰਹਿਣ ਵਾਲਾ ਉਹਨੇ ਕਹਿੰਦਾ ਮੈਂ ਇਹਨਾਂ ਨੂੰ ਨਾ ਕਰ ਦਿੱਤਾ ਵੀ ਮੈਂ ਇਹ ਕੰਮ ਨਹੀਂ ਕਰ ਸਕਦਾ ਤੇ ਇਹਨਾਂ ਨੇ ਕਹਿੰਦਾ ਹੋਰ ਬੰਦੇ ਹਾਇਰ ਕਰਕੇ ਕਪੂਰਥਲੇ ਵਿੱਚ ਗੋਲੀ ਚਲਾਉਣ ਭੇਜੇ ਉਹ ਬੰਦੇ ਨੇ ਦੇਖੋ ਇਹ ਸਿਟੀ ਥਾਣੇ ਕਪੂਰਥਲਾ ਆਣ ਕੇ ਆਈਏ ਨੂੰ ਆਪਣਾ ਬਿਆਨ ਦਰਜ ਕਰਾ ਦਿੱਤਾ ਵੀ ਮੈਂ ਸਾਰੀ ਜਾਣਕਾਰੀ ਜਾਣਦਾ ਸੰਘਾ ਫੈਕਟਰੀ ਦੇ ਵਿੱਚੋਂ ਸਮਾਨ ਚੋਰੀ ਕੀਤਾ ਗਿਆ ਉਹ ਵੀ ਐਵੀਡੈਂਸ ਦਿੱਤੇ ਉਹਨੇ ਫਿਰ ਉਹ ਕਹਿੰਦਾ ਮੈਨੂੰ ਮਾਂ ਇੱਥੇ ਤੁਹਾਡੀ ਰੈਕੀ ਕਰਾਉਣ ਲਈ ਕਪੂਰਥਲੇ ਗੱਡੀ 'ਚ ਲੈ ਕੇ ਆਇਆ ਚਰਨਜੀਤ ਰਵੀ ਕੁਮਾਰ ਪੁਲਿਸ ਨੇ ਫਿਰ ਨਹੀਂ ਕੁਛ ਕੀਤਾ ਉਹਨੂੰ ਮੈਂ DGP ਕ੍ਰਾਈਮ ਸਾਹਿਬ ਦੇ ਪੇਸ਼ ਕਰ ਦਿੱਤਾ ਉਹਨਾਂ ਨੇ ਜਾ ਕੇ ਉੱਥੇ ਗੱਲ ਦਿੱਤੀ ਨਾਲੇ ਮੈਂ ਦਰਖਾਸਤ ਦਿੱਤੀ ਵੀ ਨਵਾਂ ਐਵੀਡੈਂਸ ਆਇਆ ਜੀ ਪਰ ਇੱਕ ਵਾਰ ਵੀ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਉਹਨਾਂ ਨੇ ਖਰੜ ਦੇ ਵਿੱਚ ਇੱਕ ਦੇ ਪਿਓ ਦੀ ਆਟਾ ਚੱਕੀ ਆ ਇੱਥੇ ਕਪੂਰਥਲੇ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਦੂਜਾ ਇੱਕ ਸਾਬਕਾ ਫੌਜੀ ਦਾ ਮੁੰਡਾ ਹੁਸ਼ਿਆਰਪੁਰ ਤੋਂ ਰਹਿਣ ਵਾਲਾ ਜਿਹੜੇ ਕਿ ਉਹ ਕੋਠੀ ਤੇ ਕਬਜ਼ਾ ਕਰਕੇ ਬੈਠੇ ਆ ਇਹਨਾਂ ਬੰਦਿਆਂ ਨੇ ਕਰੋੜ ਕਰੋੜ ਦੀਆਂ ਕੋਠੀਆਂ ਖਰੜ ਦੇ ਵਿੱਚ ਪਾਈਆਂ ਹੋਈਆਂ ਮੈਂ ਆਪ ਜੀ ਦੇ ਚੈਨਲ ਥਰੂ ਪੁੱਛਣਾ ਚਾਹੁੰਦਾ ਕਿ 10-20 ਹਜ਼ਾਰ ਲੈਣ ਵਾਲਾ ਬੰਦਾ ਮੋਹਾਲੀ ਦੇ ਵਿੱਚ ਕਰੋੜਾਂ ਦੀ ਪ੍ਰੋਪਰਟੀ ਬਾਏ ਕਰ ਸਕਦਾ ਇਹ ਸਾਰੀ ਬਲੱਡ ਮਨੀ ਦੇ ਨਾਲ ਉਹਨਾਂ ਨੇ ਬਣਾਈ ਆ ਮਤਲਬ ਕਰੋੜ ਕਰੋੜ ਦਾ ਉਹਨਾਂ ਨੇ 3-3 ਮੰਜ਼ਲੀਆਂ ਕੋਠੀਆਂ ਬਣਾ ਕੇ ਬਾਹਰ 3.5-4 ਲੱਖ ਦੇ ਜਨਰੇਟਰ ਲੱਗੇ ਆ ਅੰਦਰ ਕਾਰਾਂ ਖੜੀਆਂ ਮਹਿੰਗੇ ਮੋਟਰਸਾਈਕਲ ਖੜੇ ਆ ਉਹ ਕਿੱਥੋਂ ਆਏ ਪੁਲਿਸ ਨੂੰ ਸਾਰੇ ਐਵੀਡੈਂਸ ਦਿੱਤੇ ਪਰ ਪੁਲਿਸ ਨੇ ਇੱਕ ਵਾਰ ਵੀ ਜਾ ਕੇ ਉੱਥੇ ਵਿਜ਼ਿਟ ਕਰਕੇ ਜਸਟਿਸ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਹੁਣ ਮੇਰੇ ਜੀ ਬਿਲਕੁਲ ਬਿਲਕੁਲ ਤੁਸੀਂ ਤੁਹਾਡੀ ਸਾਰੀ ਗੱਲ ਜਿਹੜੀ ਹੈ ਉਹ ਸਾਡੇ ਦਰਸ਼ਕਾਂ ਤੱਕ ਪਹੁੰਚ ਰਹੀ ਹੈ ਅਖੀਰ ਦੇ ਵਿੱਚ ਮੈਂ ਜਾਣਨਾ ਚਾਹਾਂਗਾ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹਰ ਰੋਜ਼ ਤੁਸੀਂ ਦੇਖ ਰਹੇ ਹੋ ਕਿ ਵੀਡੀਓ ਕਾਨਫਰੰਸਿੰਗ ਜ਼ਰੀਏ ਕਾਲਿੰਗ ਦੇ ਜ਼ਰੀਏ ਹਰੇਕ ਨਾਲ ਰਾਬਤਾ ਕਾਇਮ ਕਰ ਰਹੇ ਨੇ ਕੀ ਤੁਸੀਂ ਉਹਨਾਂ ਦੇ ਤੱਕ ਹੁਣ ਆਹ ਦਿਨਾਂ ਦੇ ਵਿੱਚ ਕੋਈ ਪਹੁੰਚ ਕੀਤੀ ਆਪਣੀ ਵੀਡੀਓ ਵਾਇਰਲ ਕਰਨ ਤੋਂ ਪਹਿਲਾਂ ਜਾਂ ਉਸ ਤੋਂ ਬਾਅਦ ਤੁਹਾਡੇ ਤੱਕ ਕੋਈ ਮੁੱਖ ਮੰਤਰੀ ਸਾਹਿਬ ਵੱਲੋਂ ਕੋਈ ਸੁਨੇਹਾ ਆਇਆ ਹੋਵੇ ਕਿਉਂਕਿ ਉਹ ਤਾਂ ਸਾਰਿਆਂ ਦੀ ਗੱਲ ਸੁਣ ਰਹੇ ਨੇ ਇਸ ਵੇਲੇ ਮੈਂ ਲਗਾਤਾਰ 2017 ਤੋਂ ਜਾ ਰਿਹਾ ਜੀ ਉਹਨਾਂ ਦੇ ਦਫ਼ਤਰ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਕੋਈ ਤੁਹਾਡਾ ਸੰਪਰਕ ਹੋਇਆ ਉੱਥੇ ਨਹੀਂ ਜੀ ਨਹੀਂ ਬਿਲਕੁਲ ਨਹੀਂ ਹੋਇਆ ਜੀ ਇੱਕ OSD ਸਾਹਿਬ ਦਾ ਮੈਸੇਜ ਜ਼ਰੂਰ ਆਇਆ ਸੀ ਵੀ ਉਹ ਕਿਹੜੇ ਮੰਤਰੀ ਆ ਤੇ ਕਿਹੜਾ OSD ਆ ਕਲੀਅਰ ਕਰੋ ਮੈਂ ਉਹਨਾਂ ਨੂੰ ਇਹ ਗੱਲ ਕਹੀ ਵੀ ਮੈਂ CM ਸਾਹਿਬ ਮੈਨੂੰ ਕਾਲ ਕਰਨ ਮੈਂ ਉਹਨਾਂ ਨੂੰ ਦੱਸੂਗਾ CM ਸਾਹਿਬ ਤੇ ਮੈਨੂੰ ਅਜੇ ਕਿਉਂਕਿ ਮੈਂ ਅਜੇ ਤੱਕ ਉਹਨਾਂ ਤੱਕ ਮੇਰੀ ਗੱਲ ਨਹੀਂ ਹੋਈ ਮੈਨੂੰ ਅਜੇ ਵੀ ਉਮੀਦ ਆ ਵੀ ਹੋ ਸਕਦਾ ਉਹ ਮੇਰਾ ਪੱਖ ਸੁਣਨ ਕਿਉਂਕਿ ਇਹਨਾਂ ਲੀਡਰਾਂ ਨੇ ਮੇਰੀ ਵੀਡੀਓ ਸੁਣਨ ਤੋਂ ਬਾਅਦ ਉਹਨਾਂ ਦੇ ਮੈਨੂੰ ਸ਼ੱਕ ਆ ਜਿੱਦਾਂ ਮੇਰੇ ਦੱਸ ਰਹੇ ਆ ਵੀ ਇਹਨਾਂ ਨੇ ਉਹਨਾਂ ਦਾ ਵੀ ਮਾਈਂਡ ਵਾਸ਼ ਕਰਨ ਦਾ ਕੀਤੀ ਹੋਊਗੀ ਕੋਸ਼ਿਸ਼ ਪਰ ਮੇਰੇ ਕੋਲ ਐਵੀਡੈਂਸ ਜਦੋਂ CM ਸਾਹਿਬ ਦੇਖ ਲੈਣਗੇ ਮੈਨੂੰ ਉਮੀਦ ਆ ਵੀ ਜ਼ਰੂਰ ਮੇਰੇ ਨਾਲ ਜਸਟਿਸ ਕਰਨਗੇ ਤੇ ਮੈਂ ਤੁਹਾਨੂੰ ਕੁਝ ਦਿਖਾਉਣਾ ਵੀ ਚਾਹੁੰਦਾ ਦੇਖੋ ਇਲੀਗਲ ਵੈਪਨਾਂ ਦੇ ਨਾਲ ਆ ਗਨ ਨਜ਼ਰ ਆ ਰਹੀ ਆ ਜੀ ਸ਼ਾਇਦ ਕੈਮਰੇ ਤੇ ਨਜ਼ਰ ਆ ਰਹੀ ਹੋਵੇ ਆਹ ਬੰਦਾ ਸੰਘਾ ਐਂਡ ਸੰਘਾ ਫੈਕਟਰੀ ਪਿੰਡ ਘੋਲੂ ਮਾਇਰਾ ਹਾਈਵੇ ਦੇ ਅੰਦਰ ਖੜਾ ਇਹੋ ਤੇ ਆ ਇਹਦੇ ਡੱਬ ਚ ਰਿਵਾਲਵਰ ਸਾਫ਼ ਦਿਖ ਰਿਹਾ ਤੇ ਇਹ ਫੈਕਟਰੀ ਦੇ ਅੰਦਰ ਦੀ ਪਿਕਚਰ ਆ ਜੀ ਤੇ ਆ ਇੱਕ ਹੋਰ ਦਿਖਾਉਣਾ ਜੀ ਆ ਨਜਾਇਜ਼ ਅਸਲਾ ਇਹਨਾਂ ਕੋ ਆ ਜਿਹੜਾ ਮੁੰਡਾ ਰਵੀ ਕੁਮਾਰ ਆ ਉਹਦਾ ਭਰਾ ਜੀ ਆ ਦਨਾਲੀ ਗਨ ਆ ਕੀ ਕਿਸੇ ਪੁਲਿਸ ਅਫਸਰ ਨੇ ਇਹ ਵੈਰੀਫਾਈ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਆ ਜਿਹੜਾ ਅਸਲਾ ਇਹ ਚੱਕੀ ਫਿਰਦੇ ਆ ਵੀ ਇਹ ਇਹਨਾਂ ਦੀਆਂ ਮੈਂ ਸਾਰੇ ਮੁਲਾਜ਼ਮਾਂ ਨੂੰ ਪੁਲਿਸ ਅਫਸਰਾਂ ਨੂੰ ਦੇ ਚੁੱਕਾ ਕਿ ਇਹਨਾਂ ਨੂੰ ਤਲਬ ਕਰਕੇ ਪੁੱਛਿਆ ਗਿਆ ਵੀ ਇਹ ਅਸਲਾ ਇਹਨਾਂ ਕੋ ਹੈ ਜਾਂ ਇਹਨਾਂ ਦਾ ਲਾਇਸੈਂਸ ਹੈ ਇਹ ਇੱਥੋਂ ਆ ਦੇਖੋ ਪੁਲਿਸ ਮੌਕਾ ਦੇਖਣ ਲਈ ਸਾਰੇ ਐਵੀਡੈਂਸ ਮੇਰੇ ਕੋ ਹੈ ਜੀ ਇਹੋ ਜਿਹੜੇ ਕਿ ਮੈਂ ਪੁਲਿਸ ਨੂੰ ਬਾਰ ਬਾਰ ਦੇ ਚੁੱਕਾ ਪਰ ਕਿਤੇ ਵੀ ਸੁਣਵਾਈ ਨਹੀਂ ਹੋਈ ਤੇ ਆ ਮੇਰੇ ਕੋ ਜਦੋਂ SSP ਵੱਲੋਂ ਮੈਨੂੰ ਜਦੋਂ ਮੈਂ ਉਹਨਾਂ ਨੂੰ ਕਿਹਾ ਵੀ ਮੇਰੇ ਨਾਲ ਤਾਂ ਕੰਮ ਹਾਲੀ ਦੇ ਸਾਹਿਬ ਨੂੰ ਮੈਂ ਕਿਹਾ ਬੇਨਤੀ ਕੀਤੀ ਵੀ ਤੁਸੀਂ ਪਲੀਜ਼ ਵਧੀਆ ਅਫਸਰ ਆ ਮੈਂ ਜਿੰਨਾ ਤੁਹਾਡੇ ਬਾਰੇ ਸੁਣਿਆ ਵੀ ਤੁਸੀਂ ਵਧੀਆ ਕੰਮ ਕਰ ਰਹੇ ਆ ਮੈਨੂੰ ਲੱਗਦਾ ਪਤਾ ਨਹੀਂ ਕਿਹੜੀ ਉਹਨਾਂ ਦੀ ਮਜਬੂਰੀ ਆ SSP ਸਾਹਿਬ ਦੀ ਤੇ ਜਿਹੜੇ ਕੰਮਾਂ ਕਰਾਂ ਬਾਰੇ ਮੈਂ ਸੁਣਿਆ ਵੀ ਵਧੀਆ ਕੰਮ ਕਰਦੇ ਆ ਪਰ ਮੇਰੇ ਨਾਲ ਹੀ ਇੰਨਾ ਧੱਕਾ ਕਿਉਂ ਆ ਉਹਨਾਂ ਨੇ ਕਿਹਾ ਵੀ ਮੇਰੇ ਹੱਥ ਖੜੇ ਆ ਤੂੰ ਮੈਂ ਤੈਨੂੰ ਸੈਕਟਰੀਏਟ ਚਲ ਜਾ
ओएसटी ਨੂੰ ਮਿਲਣਾ ਜਾ ਕੇ ਇਹਨਾਂ ਨੇ ਫੋਨ ਤੇ ਕਿਹਾ ਵੀ ਸਰ ਉਹਨੂੰ ਮੈਂ ਭੇਜ ਰਿਹਾ ਢਾਲੀਵਾਲ ਨੂੰ ਸੰਘਾ ਫੈਕਟਰੀ ਵਾਲੇ ਨੂੰ ਪਲੀਜ਼ ਇਹਦੀ ਗੱਲ ਸੁਣ ਲਓ ਕਿ ਮੈਂ ਪੁੱਛਣਾ ਚਾਹੁੰਦਾ ਵੀ ਐਸਐਸਪੀ ਦੇ ਲੀਗਲ ਐਡਵਾਈਜ਼ਰ ਆ ਓਐਸਟੀ ਜਿਨ੍ਹਾਂ ਨੂੰ ਪੁੱਛ ਕੇ ਪੁਲਿਸ ਪ੍ਰਸ਼ਾਸਨ ਚੱਲਦਾ ਆ ਉਸ ਪਾਸ ਆ ਬਣਿਆ ਹੋਇਆ ਮੈਂ ਸਾਂਭ ਕੇ ਰੱਖਿਆ ਹੋਇਆ ਵਾ ਜਿਹੜਾ ਓਐਸਟੀ ਨੂੰ ਮੈਨੂੰ ਮਿਲ ਗਿਆ ਤੇ ਡੇਟ ਵੀ ਆ ਮੇਰੇ ਕੋਲ ਹੋਰ ਵੀ ਸਾਰੇ ਐਵੀਡੈਂਸ ਮੈਂ ਸੰਭਾਲ ਸੰਭਾਲ ਕੇ ਰੱਖੇ ਆ ਕਿਉਂਕਿ ਮੈਨੂੰ ਪਤਾ ਸੀ ਵੀ ਇੱਕ ਦਿਨ ਇਹ ਜ਼ਰੂਰ ਮੈਨੂੰ ਗੈਪ ਦੇਣਗੇ ਜਿੱਦਾਂ ਕਿ ਪਿਛਲੇ ਸਮੇਂ ਲੋਕਾਂ ਨਾਲ ਹੋ ਰਿਹਾ ਜੀ जी सुखजीत जी बहुत बहुत धन्यवाद तुसी अपने बारे सारा अपना पक्ष रखिया असी तुहाडी आवाज़ जिहड़ी है मुख्यमंत्री साहब तक जरूर पहुँचती करांगे इसलिए असी तुहानू जिहड़ा वो लोगों के रूबरू कराया सो उम्मीद करते हैं कि सरकार जिहड़ी है सुखजीत सिंह धालीवाल दे नाल इंसाफ करेगी तो इस आस दे नाल असी इस इंटरव्यू नूं इत्थे खत्म करते हैं तुसी साडा चैनल डी मैं सुखविंदर सिंह बोल रहा जी D5 चैनल पंजाबी तो हाँ अच्छा जी साहब एक ना वीडियो वायरल हो रही है सुखजीत सिंह धालीवाल की कपूरथला तो बिल्कुल हो रही है जी हाँ जी बताओ साहब असी ओते तुहाडा रिएक्शन लेना सी के वो कह रहे हैं कि मेरी सुनवाई नहीं हुंदी इसमें ऑलरेडी NRI ADGP ने मतलब आउट ऑफ डिस्ट्रिक्ट इंक्वायरी करा चुके हैं जो एक SIT बनी थी उस SIT ने इंक्वायरी करी है नंबर एक बात ठीक है ना मतलब डिस्ट्रिक्ट पुलिस ने इस केस को डील ही नहीं किया उसके बाद IG मैडम से भी निर्जा उसने सेपरेट एक SIT बना के इसको इंक्वायरी कर लिया सारे मैटर को ठीक है ना तो पहली बात तो डिस्ट्रिक्ट पुलिस में इसका कोई रोल ही नहीं है और इसने इंक्वायरी इंडिपेंडेंटली दो विंग्स में करवा ली और IG रैंक के अफसरों ने कर ली है ठीक है ना आउट दोनों में ये सिविल नेचर का केस ठीक है जी मतलब कि तुम्हारे एंड तो कोई ये हो जा नहीं वो कह रहे हैं कि मेरे नाल ना इंसाफी है पता नहीं क्यों नहीं आप बिल्कुल आप इसको पहली बात तो अपने से अपने केस नहीं डील किया दूसरा जेडे भी अफसर ने किया दोनों रिपोर्टा में सिविल नेचर का केस आया पुलिस की करनी हो कोई कार्रवाई इसमें हैगी नहीं हैगी ऑलरेडी इसमें ADG NRI ने सेपरेट जिले से इनकी इंक्वायरी कराई है नंबर एक उसमें भी वो सेटिस्फाई नहीं हुआ फिर IG ने अपने लेवल पे इंक्वायरी करी है पर्सनल IG ने करी है विद SPD एंड ASP जो एक उसने टीम का मेंबर बना था उसने भी ये मतलब दो बार ये केस यहाँ पे इंक्वायरी हो चुका है दोनों मतलब हायर रैंक पे हुआ है पुलिस के नहीं हुआ तो दोनों में सिविल नेचर का केस अच्छा लास्ट दस्यो कहंदा पॉलिटिकल प्रेशर है किते ये ना होवे कि मैनूं जानबूझ के फसाया जा रहा है ब्रदर ये तो कपूरथला वाले बता सकते ना साडे तो एहो जी कोई गल ही नहीं हुई है कपूरथले परचा जो भी हो इसका कपूरथले हो है साडे इत्थे एहो जी कोई गल नहीं हुई जी SSP साहब शुक्रिया D5 चैनल पंजाबी अपना जरूर सब्सक्राइब करो बैल आइकन दबो ताकि तुहाडे तक हर जानकारी पहुंचे असी अगे भी इस तरह जिहड़ा आ लोकां दी आवाज़ जिहड़ी उह सरकार दे कन्नां तक पहुंचावांगे उम्मीद है कि इस मामले दे विच सुखजीत सिंह धालीवाल नूं इंसाफ मिलेगा इजाजत दिओ धन्नवाद D5 चैनल पंजाबी ਹੁਣੇ ਸਬਸਕ੍ਰਾਈਬ ਕਰੋ ਬੈਲ ਆਈਕਨ ਤੇ ਕਲਿੱਕ ਕਰੋ।